स्वाद आ गया बाहर, स्वाद आ गया। इन्हें 2 पुंगे ला दिते ने बाबा दे दे ज्यादा दे दी बस ना ज्यादा दे ला आया बाहर। देखो रहमतुल्लाह, आज हम यहाँ झेलम दरिया जिंदम पे आए हैं शिकार पे, ये गटुआ वाले बंद पे। और ये हमारे कोई दोस्त बैठे हैं, पार्टनर बैठे हैं, ये भी कुछ दोस्त हैं। ये हमारी डोरें लगी हैं और वो वहाँ पे मछली है जो कि काफ़ी अंदर लगी हुई है, अभी दिखा नहीं सकता बाहर। ये है कि बाद में दिखाएंगे आपको। शाबाश, देख लो मैंने तो सर किया, मैं मेरा बिल्ली तू ना 7-8 किलो का गुलफाम पास की है। इस तो पहला दिन लगा होना था गुलफाम, बस देख लो जबरदस्त। कोनी ताबेदार जनाब, ताबेदार जनाब। निकले कितना दिया? तो लगा नहीं छोटे पिछले
ਆਇਆ ਸੀ ਨਾ ਉਹ ਮੱਲੜ ਨਹੀਂ ਮੱਲੜ ਹੈ ਮੱਲੀ ਚਲੋ ਠੀਕ ਹੈ ਸਵਾਦ ਆ ਗਿਆ ਬਾਅਦ ਸਵਾਦ ਆ ਗਿਆ ਇਹਨੂੰ 2 ਪੁੰਗੇ ਲਾਏ ਸੀ 3 ਵਾਵਾ ਦੇ ਤੇ ਜ਼ਿਆਦਾ ਆ ਦੇ ਵੀ ਬਸ ਹੁਣ ਨਾ ਜ਼ਿਆਦਾ ਦੇ ਲਾ ਲੈ ਆਇਆ ਬਾਹਰ ਦੋ ਬੈ ਗਏ ਹਾਂ ਅੱਗੇ ਥੋੜੇ ਕੱਚ ਬਣਾਓ ਥੋੜੀ ਜਿਹੀ ਵੀਡੀਓ ਇੱਥੋਂ ਪੜਨਾ ਇਹਨੂੰ ਇਹਦੇ ਪਾਸ ਮਾਰਦਾ ਚੱਕ ਬੜੇ ਮਾਰ ਹਾਂ ਉਸਤਾਦ ਕਿਹੜੀ ਸੱਚ ਕਿਹੜਾ ਕਰੇ ਫਿਰ ਹਾਂ ਜਿਹੜਾ ਬਾਅਦ ਚ ਵਿੱਚ ਤਸਵੀਰ ਵੀ ਖਿੱਚਿਆ ਠਹਿਰ ਜਾ ਇਹ ਖਿੱਚ ਲੈ ਵਿੱਚ ਸਾਈਡ ਦਾ ਆਪਸ਼ਨ ਹੁੰਦਾ ਇਹ ਕੈਮਰਾ ਨਹੀਂ ਬਣਿਆ ਹੋਇਆ ਆ ਦਰਮਿਆਨ ਚ ਹੀ ਨਹੀਂ ਆਹੋ ਹਾਂ ਹਾਂ ਅਜੇ ਚਿਹਰਾ ਨਹੀਂ ਆ ਰਿਹਾ ਚੱਲ ਇੱਧਰ ਆ ਹਾਂ ਜਾ ਠਹਿਰ ਜਾ ਉੱਥੇ ਮੈਨੂੰ ਵੀ ਲੈ ਲੈਂਦੇ ਨਹੀਂ ਉਹੀ ਮੈਂ ਦੱਬੀ ਛੜੀ ਏ ਇੱਧਰ ਕਰ ਦਿੱਤੀ ਹੋਣੀ ਨਹੀਂ ਇੰਜ ਰੱਖੀ ਹੂੰ ਯਾਰ ਉਹ ਨੀਚੇ ਰੱਖੀ ਚਲਾਈ ਵੇਖੀ ਨੀ ਹਾਂ ਅੰਦਰੀਆਂ ਲੈ ਕੇ ਰੋਕ ਲਾ ਅਸੀਂ ਵੀ ਮੈਂ ਇਹੀ ਸਮਝਿਆ ਨਾਲ ਚਲੋ ਇਹ ਤੁਹਾਡੇ ਪੂਰੇ ਕਰ ਦੇ ਨਹੀਂ ਇਹ ਠੀਕ ਹੋ ਗਈ ਤੁਮ ਜਾਂਦੇ ਪਏ ਹੋਏ ਕਿ 6 5-6 ਚੱਲ ਬੰਦ ਕਰਾਂ ਹੁਣ ਵੀ ਹੋ ਕੋਈ ਦਰਮਿਆਨ ਚ ਬੰਦ ਕਰਨਾ ਨਾ ਆ ਯਾਰ ਇੱਥੇ ਬੰਦ ਕਰੀ ਬੰਦ ਕਰ ਦੇ ਸਿੱਧੀ ਕਰਕੇ ਬਣਾ ਨਾ ਤਸਵੀਰ ਸਿੱਧੀ ਕਰਕੇ ਅਜਾ ਦਾ ਫਾਇਦਾ ਹੈ ਤਾਂ ਬਾਕੀ ਢੇਡੀ ਹੈ ਬਾਕੀ ਸਾਰਾ ਵੇਸਟ ਹੀ ਦੂਰ ਇਹ ਤੇ ਫਾਇਦਾ ਮਰੀ ਦਾ ਇਹਦਾ ਵੀ ਢਿੱਡ ਸਾਫ਼ ਕਰੇਗਾ ਸਾਡਾ ਨਹੀਂ ਇਹਨੇ ਤਾਂ ਠੰਡੀ ਨਹੀਂ ਹੋਣਾ ਜਾਣਾ ਇਹਦਾ ਵੱਡਾ ਪ੍ਰੈਸ਼ਰ ਅੱਛਾ ਜੀ ਇੱਥੇ ਚੱਲ ਉਹਦੇ ਵਿੱਚ ਆ ਜਾਏਗੀ ਹੈ ਚੱਲ ਬਸ ਬਸ ਉਹ